सर मैं उसके नाल पिछे पिछे टुरिया गया वा। वो जिसले डेग नू वड़िया रास्ते च मेरे ना जिसले उन्हें वेख्या तो अगे चला गया ना, धुंद हल्की हल्की पई सी, मेरी नीयत खराब हो गई। मैं क्या इतने को टाइम सी? टाइम तकरीबन 11 को दा सी, 11 बजे दा रात दे नहीं दिने सर। अच्छा दिने 11 बजे, ठीक है दिने 11 बजे दा टाइम सही है। फिर मैं आख्या चलो एक अद्धी ले जाना वा, एक बकरी फाड़ के छोटी, चलो होर कुछ नहीं, 2,000-2,500-3,000 दी भी कहेगी हद, चलो कुछ ना कुछ खान नू मिल जाएगा। सर जिसने उन्हें शोर पा दिता है, लागे बंदे जिम्मेदार काम कर रहे सन, मैं ये माड़ा जहा खिंचे है, ज्यादा चिकया भी नहीं है वो वरना कितो आया? हाँ जी पाया सी। साफा कितो आया तेरे को? साफा मेरा बाहर मजदूरी कर जाने सर, दबड़े चुकने उन्हें साफा सिर ते रखी था। अच्छा वो साफा सी सर, मैं उसके गल च पाया, थोड़ा जहा खिंचया, लेकिन उन्होंने कुछ भी नहीं, वो इंज बेहोश ही हो जिमें हो जाता बंदा, इस तरह हो गया। मैं सर बकरियां लिया मैं चला गया। अच्छा साफा गल चू एवं दुपट्टे की तरह जो औरत लेंदियां? हाँ जी कुछ भी नहीं किया तो बंदा मुंडा मारता है, तू 13-14 साल मर गया है। हाँ जी तू नहीं मारिया? सर मैं उन्हें जो गल च साफा पाया मजीद, फिर मैं तो यह चक्कर जी के बेहोश हो गया, लेकिन वो मार गया। साफा पान नल बेहोश होंदा कोई? सर मैं साफा पा के कह रहा कि थोड़ा चिकया है, तो वह इंज लम्मा हो गया, मैं क्या बेहोश हो गया। मैं सर बकरियां लैके चले गया वा। किनिया? दो। अच्छा कितने लैके गया? मैं लाहौर लैके गया। उन मार के सुट के लाहौर लै गया बकरी? हाँ जी ठीक है। कितने लैके गया? उथे दुकान ते। और केड़ी जगह? शेराकोट दुकान ते। केड़ी दुकान ते? उथे दुकान हैगी किराने दी। अच्छा किराने दी दुकान ते बकरियां लै गया? हाँ जी। अच्छा फिर? फिर सर मैं उथे बकरियां रखियां ने किराने दी दुकान ते। हाँ जी। बकर मंडी नहीं लैके गया तू? नहीं। अच्छा उत्थे की क्या उन्होंने किराने वाले ने? उत्थे मैंने उन्होंने पूछा कितों ले आनी, मैं कहा मुल ले आंदियां ने। बस ऐसे ही वेच दे नहीं है कि वेचना, मैं कहा बुद्ध नूं मंडी लै जाऊंगा या कोई इत्थों किसी नूं दे दांगा, मकसद हजे नहीं वेचियां है। अगर मंडी जाने जोगा किराया नहीं सी हैगा इत्थों भी। कितने दिन किराया कतल कीते? जुमेरात वाले दिन। अच्छा जुमेरात नूं ही लै गया सीधा? हाँ जी पूरी। हाँ जी ठीक है। किन्ने बजे दा टाइम सी उत्थे जदों पहुंचे? उत्थे मैं पहुंचा मैं रात दे 11 बजे। अच्छा पैदल लै के गया। ठीक है फिर? उस अगे सर उत्थे जेड़ा मैनू पुछदा सी कित्थों लिया, मैं क्या मुल लिया आ ना, मैं किसे नाल वेचण दी उत्थे डरदे गल कीती, मैं क्या कोई पिछे कोई आईडी कार्ड कोई सो मसला, लेकिन दिल दे विच ना खौफ ही रहा है। किस चीज़ दा खौफ सी? कि फड़िया ना जावा बाद चो बकरियां मंगन कित्थों देवांगा, लेकिन मैनू ऐ नहीं सी मालूम है पता हैगा कि फौत हो गया। अच्छा मैं क्या कोई पता लग जाए बाद चो बकरियां मंगन कित्थों देवांगा, चलो मजीद है कि बकरियां कोल होणगियां जे रौला पैगा बकरियां दे के तरला करके ते जान बचा छड़ा लांगा। फिर सर मैंने जुमेरात हफ्ते वाले दिन जेड़ा? नहीं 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 जुमेरात नहीं है, हाई है रात दे 11 बज गए ने, ऐ सोच रहे हैं बकरियां कित्थे लैके गया? बकरियां सर लाहौर ही लैके गया दुकान ते। वापस उत्थे ही रखी रखी हैं? उत्थे ही रखी रखियां ने। ओ मामू दी दुकान सी, चाचू दी, कजन दी? कजन दी दुकान सी। अच्छा कजन दी दुकान सी, ये दसना ना करियाना स्टोर केदा सी? कजन नु की किया? कजन नु ते पता तेरे हालात ही नहीं ठीक, ते उन्ने तैनु किया नहीं कित्थों लाए है? उन्ने मैनु पुछे है ना, मैं के उत्थों उधार किसे कोल मुल लियांदियां ने बुद्ध नु वेच के ते अपना जेड़ा ना कोई राशन दा इंतजाम कर लांगा। फिर उन्ने क्या चल उन्ने क्या चल ठीक है वेच लई, ते इत्थे भी किसे नु पुछ लै, मैं क्या अच्छा पुछना पुछना इंजी जेड़ा ना, मैं दो दिहाड़ियां गुजारियां ने इक उत्थे ही रहया? उत्थे ही रहया शेराकोट ही। हां जी। अच्छा किराने दी दुकान च सोंदा सी? हां जी ਉੱਥੇ ਹੀ ਛੱਤ ਦੇ ਉੱਤੇ ਸੌਂ ਜਾਂਦੇ ਸਨ, ਉਹ ਡਬਲ ਦੁਕਾਨ ਸੀ। ਅੱਛਾ ਉੱਥੇ ਹੀ ਸੌਂ ਜਾਂਦਾ ਸਾਂ। ਫਿਰ ਸਰ ਮੈਂ ਜਿਹੜਾ ਬੱਕਰੀਆਂ ਨਹੀਂ ਵੇਚੀਆਂ ਹੈਗੀਆਂ? ਨਹੀਂ ਵੇਚੀਆਂ? ਨਹੀਂ। ਅੱਛਾ ਘਰ ਵੀ ਨਹੀਂ ਗਿਆ? ਘਰ ਵੀ ਨਹੀਂ। ਕਿਸੇ ਨਾਲ ਰਾਬਤਾ ਵੀ ਨਹੀਂ ਕੀਤਾ? ਰਾਬਤਾ ਵੀ ਨਹੀਂ ਕੀਤਾ। ਬੀਬੀ ਨੇ ਨਹੀਂ ਪੁੱਛਿਆ ਕਿੱਥੇ ਚਲਾ ਗਿਆ ਜੇ ਵੋ? ਨਹੀਂ ਉਹ ਉਹਨਾਂ ਨਾਲ ਮਿਲਿਆ ਹੀ ਨਹੀਂ ਆ ਸਰ। ਉਹ ਤੇਰੇ ਨਾਲ ਹੀ ਰਹਿੰਦੀ ਸੀ? ਹਾਂਜੀ ਉਹ ਮੇਰੇ ਨਾਲ ਹੀ ਰਹਿੰਦੀ ਸੀ। ਇਤਲਾਹ ਵੀ ਨਹੀਂ ਦਿੱਤੀ ਉਹਨੂੰ ਕਿ ਮੈਂ ਕਿਤੇ ਹੋਰ ਗਿਆ? ਨਹੀਂ ਇਤਲਾਹ ਵੀ ਨਹੀਂ, ਮੇਰੇ ਕੋਲ ਮੋਬਾਈਲ ਹੀ ਨਹੀਂ ਹੈ ਸਰ, ਕਿਸੇ ਨੂੰ ਨਹੀਂ ਇਤਲਾਹ ਦਿੱਤੀ ਹੈਗੀ। ਇਤਲਾਹ ਹਜੇ ਤੱਕ ਨਹੀਂ ਆਪਣੀ ਬੇਗਮ ਨੂੰ ਕਿਸੇ ਨੂੰ ਦਿੱਤੀ ਹੈ। ਆਪਣੇ ਵਾਲ ਸਾਹਿਬ ਨੂੰ ਫੋਨ ਕੀਤਾ ਸੀ, ਉਹਨੇ ਕਿਹਾ ਜਾ ਤੈਨੂੰ ਕੱਢ ਛੱਡਿਆ ਤੂੰ ਹੁਣ ਕੀ ਕਹਿਣਾ। ਬੱਕਰੀਆਂ ਦਾ ਕੀ ਹੋਇਆ? ਬੱਕਰੀਆਂ ਦਾ ਸਰ ਉੱਥੇ ਹੀ ਨਹੀਂ ਵੇਚੀਆਂ, ਉੱਥੇ ਹੀ ਰੱਖੀਆਂ ਨੇ। ਜਿਸ ਦਿਨ ਫੜੀਚਾ ਵਾ ਉਸ ਦਿਨ ਲਿਆ ਕੇ ਬੱਕਰੀਆਂ ਬਰਾਮਦ ਦੇ ਦਿੱਤੀਆਂ ਨੇ। ਅੱਛਾ ਫਿਰ ਫੜਿਆ ਗਿਆ? ਹਾਂਜੀ ਸਹੀ ਹੈ। ਅਤੇ ਤੂੰ ਬੱਚੇ ਨੂੰ ਕਤਲ ਨਹੀਂ ਕਰਨਾ ਚਾਹੁੰਦਾ ਸੀ ਤੇਰੇ ਬਕੌਲ? ਨਹੀਂ ਸਰ ਮੈਂ ਤਾਂ ਐਸੇ ਕਤਲ ਨਹੀਂ ਸੀ ਕਰਨਾ ਚਾਹੁੰਦਾ, ਮੈਂ ਤਾਂ ਕਿਹਾ ਕਿ ਬੇਹੋਸ਼ ਹੋ ਗਿਆ,
ਮੈਂ ਚਲਾ ਜਾਵਾਂਗਾ ਕੋਈ ਘੰਟੇ ਅੱਧੇ ਨੂੰ ਹੋਸ਼ ਕਰ ਜਾਏਗਾ ਲੇਕਿਨ ਹੋਸ਼ ਕਰ ਜਾਏਗਾ ਫਿਰ ਉਹਦਾ ਵੱਡਾ ਭਰਾ ਤੇਰਾ ਵਾਕਫ ਹੈ ਦੋਸਤ ਹੈ ਉਹ ਦੱਸੇਗਾ ਕੀ ਨਾਂ ਹੈ ਤੇਰਾ ਬਿਸ਼ਾਰਤ ਬਿਸ਼ਾਰਤ ਲੈ ਗਿਆ ਮੇਰੇ ਤੋਂ ਬੱਕਰੀਆਂ ਅਤੇ ਉਹ ਤੈਨੂੰ ਲੱਭ ਲਏਗਾ ਬੇਵਕੂਫ ਬਣਾ ਰਹੇ ਹੈ ਕਿ ਨਹੀਂ ਸਰ ਸੱਚ ਨਹੀਂ ਬੋਲ ਰਿਹਾ ਝੂਠ ਬੋਲ ਰਿਹਾ ਸਰ ਬਿਲਕੁਲ ਸੱਚ ਬੋਲ ਰਿਹਾ ਹਾਂ ਤੇ ਇੰਜ ਫਿਰ ਬੱਕਰੀਆਂ ਲੈ ਕੇ ਜਾਈ ਸਰ ਮੈਂ ਕਿਹਾ ਕਿ ਮੈਂ ਖਿੱਚਿਆ ਹਾਂ ਠੀਕ ਹੈ ਕਿ ਤੂੰ ਮਾਰ ਹੀ ਦਿੱਤਾ ਜਾਨੋ 13-14 ਸਾਲ ਦੇ ਬੰਦੇ 'ਚੋਂ ਜਾਨ ਹੁੰਦੀ ਹੈ ਬਕਾਇਦਾ ਤੂੰ ਉਹਨੂੰ ਜ਼ੋਰ ਦੀ ਖਿੱਚਿਆ ਨਾ ਤੇ ਕਤਲ ਦਾ ਇਰਾਦਾ ਬਣਾ ਲਿਆ ਇਹਦੇ ਨਾਲ ਕੀ ਕਰਨਾ ਸੀ ਰੋਟੀ ਖਾਣੀ ਸੀ ਹਾਂਜੀ ਉਂਝ ਨਹੀਂ ਮਿਲ ਰਹੀ ਸੀ ਰੋਟੀ ਕੋਈ ਚੀਜ਼ ਨਹੀਂ ਸੀ ਸਰ ਮਿਲ ਰਹੀ ਕਤਲ ਕਰ ਦੇਣਾ ਚਾਹੀਦਾ ਰੋਟੀ ਵਾਸਤੇ ਬੱਚਿਆਂ ਨੂੰ ਮਜ਼ਦੂਰੀ ਕਰਦੇ ਲੋਕਾਂ ਨੂੰ ਉਹਨਾਂ ਕੋਲ ਖੋ ਕੇ ਚੀਜ਼ਾਂ ਬਸ ਸਰ ਗਲਤੀ ਡਾਕੂ ਹੈ ਨਾ ਤੂੰ ਡਾਕੂਆਂ ਲਈ ਹਰਕਤ ਕੀਤੀ ਹੈ ਤੇ ਡਕੈਤੀ ਮਜ਼ਾਮਤ ਦੇ ਉੱਤੇ ਕਤਲ ਕਰਤਾ ਤੂੰ ਉਹਨੇ ਸ਼ੋਰ ਪਾਇਆ ਤੂੰ ਡਕੈਤੀ ਕਰ ਰਿਹਾ ਸੀ ਉਹਨੂੰ ਕਤਲ ਕਰਤਾ ਸਰ ਗਲਤੀ ਹੋ ਗਈ ਹੈ ਮਾਦਰਸ ਜਾਨਾ ਹਾਂ ਇੱਕ ਰੋਟੀ ਦੀ ਖਾਤਰ ਬੰਦਾ ਮਾਰਤਾ ਹੀ ਔਰ ਬੱਚਾ ਮਾਰਤਾ ਮਾਸੂਮ ਕੀ ਮਾਜ਼ਰਤ ਚਾਹੁੰਦਾ ਸਰ ਮਾਦਰਸ ਇਹੋ ਹੀ ਚਾਹੁੰਦਾ ਜੋ ਮੇਰੇ ਤੋਂ ਗਲਤੀ ਹੋ ਗਈ ਹੈ ਮੈਨੂੰ ਮਾਫ ਕਰ ਦਿਓ ਕੌਣ ਕਰੇਗਾ ਮਾਫ ਤੈਨੂੰ ਸਰ ਤੁਸੀਂ ਵੀ ਕਰਨਾ ਨਹੀਂ ਮੈਂ ਕਿਉਂ ਕਰਨਾ ਮਾਫ ਤੈਨੂੰ ਤੈਨੂੰ ਤੇ ਉਹਦੇ ਘਰ ਵਾਲਿਆਂ ਦਾ ਤੂੰ ਨੁਕਸਾਨ ਕੀਤਾ ਸਾਡੇ ਤੋਂ ਕੋਈ ਕਿਹੜੀ ਮਾਫੀ ਹੈ ਤੇਰੀ ਸਰ ਮਾਫ ਕਰ ਦੇਣ ਉਹ ਵੀ ਤੇ ਤੁਸੀਂ ਵੀ ਕਰ ਦਿਓ ਜਿਹੜੀ ਸਜ਼ਾ ਹੈ ਮੈਨੂੰ ਦੇ ਦਿਓ ਠੀਕ ਹੈ ਮੈਂ ਆਪਣੀ ਸਜ਼ਾ ਭੋਗ ਲਵਾਂਗਾ ਲੇਕਿਨ ਮਾਰਨ ਵਾਲੋ ਜੋ ਆਏ ਹਰ ਵਕਤ ਮਾਰ ਖਾਣ ਦੇ ਰਹਿੰਦਾ ਵਾਂ ਠੀਕ ਹੈ ਜਿਹੜੀ ਗਲਤੀ ਹੋ ਗਈ ਹੈ ਸਰ ਉਹ ਮੈਂ ਮੰਨ ਗਿਆ ਕਿ ਮੇਰੇ ਤੋਂ ਇਹ ਗਲਤੀ ਹੋ ਗਈ ਹੈ ਗਲਤੀ ਦੀ ਜੋ ਸਜ਼ਾ ਬਣਦੀ ਹੈ ਸਜ਼ਾ ਮਿਲ ਜਾਏ ਛੋਟੀ ਜਿਹੀ ਗਲਤੀ ਬਸ ਸਰ ਜਦੋਂ ਮੁਕੱਦਰਾਂ 'ਚ ਸਜ਼ਾ ਹੋਵੇ ਜਾਂ ਦਿਨ ਮਾੜੇ ਇਨਸਾਨ ਦੇ ਆ ਜਾਣ ਇਸ ਤਰ੍ਹਾਂ ਹੀ ਆਉਂਦੇ ਨੇ ਵੇਚ ਕੇ ਉਹ ਡਕੈਤੀ ਦੀਆਂ ਬੱਕਰੀਆਂ ਜਿਹਦੇ 'ਤੇ ਬੱਚਾ ਵੀ ਕਤਲ ਕਰਤਾ ਉਹਦੇ ਨਾਲ ਤੂੰ ਘਰ ਵਾਲਿਆਂ ਨੂੰ ਰੋਟੀ ਖਿਲਾਉਣੀ ਸੀ ਆਪ ਵੀ ਖਾਣੀ ਸੀ ਜੀ ਅਤੇ ਇਹਦੇ ਤੋਂ ਚੰਗਾ ਤੂੰ ਭੀਖ ਮੰਗ ਲੈਂਦਾ ਬਸ ਸਰ ਦਰਬਾਰ ਤੋਂ ਜਾ ਕੇ ਰੋਟੀ ਖਾ ਲੈਂਦਾ ਰੋਟੀ ਦੀ ਖਾਤਰ ਤੂੰ ਇਹ ਕੀਤਾ ਬਸ ਸਰ ਆਪਣੀ ਯਾਸ਼ੀ ਵਾਸਤੇ ਕੀਤਾ ਨਹੀਂ ਸਰ ਯਾਸ਼ੀ ਵਾਸਤੇ ਨਹੀਂ ਕੀਤਾ ਕੀਤਾ ਐਸੇ ਸੀ ਕਿ ਚਲੋ ਕੁਛ ਮੇਰੇ ਕੋਲ ਕਿਰਾਇਆ ਜੇਬ ਵਿੱਚ ਹੋਈ ਹੈਗਾ ਚਲੋ ਮੈਂ ਕਿਧਰੇ ਮਜ਼ਦੂਰੀ ਚਲਾ ਜਾਵਾਂਗਾ ਜਾਂ ਕਿਧਰੇ ਦੂਰ ਲੱਭ ਕੇ ਦੂਰ ਵੀ ਚਲਾ ਜਾਵਾਂਗਾ ਪੈਦਲ ਕਿੰਨਾ ਕੁ ਦੂਰ ਜਾਵਾਂਗਾ ਬਸ ਕੀਤਾ ਸਰ ਇਸ ਵਾਸਤੇ ਸੀ ਕਿ ਕੁਛ ਨਾ ਕੁਛ ਖਾਣ ਨੂੰ ਜਿਹੜਾ ਨਾ ਸਰਕਸ ਮੇਰਾ ਚੱਲ ਜਾਏਗਾ ਲੇਕਿਨ ਉਸ ਖਾਣ ਤੋਂ ਸਰਕਸ ਚੱਲਣ ਤੋਂ ਮਜ਼ੀਦ ਜਿਹੜਾ ਉਸ ਤੋਂ ਜ਼ਿਆਦਾ ਦੁੱਖ ਜਾ ਗਿਆ ਹੁਣ ਕੀ ਹੋਏਗਾ ਤੇਰੇ ਬੱਚੇ ਤਾਂ ਹੈਗੇ ਨਹੀਂ ਬੀਵੀ ਦਾ ਕੀ ਹੋਏਗਾ ਬੀਵੀ ਇਕੱਲੀ ਰਹਿੰਦੀ ਸੀ ਤੇਰੇ ਨਾਲ ਹੁਣ ਜਿਵੇਂ ਜਿਵੇਂ ਪੈਰੋ ਪੈਰ ਸਰਦੀਆਂ ਆਈਆਂ ਨੇ ਕੁਛ ਨਸੀਬ ਮਾੜੇ ਆਏ ਨੇ ਨਹੀਂ ਦਿਹਾੜੀ ਕੁਛ ਮਿਲੀ ਜਿਹੜੇ ਮਜ਼ਦੂਰੀ ਕਰਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਕਿ ਉਹ ਲੋਕਾਂ ਨੂੰ ਕਤਲ ਕਰਨ ਜਦੋਂ ਮਜ਼ਦੂਰੀ ਨਾ ਲੱਭੇ ਰੋਟੀ ਦੀ ਖਾਤਰ ਨਹੀਂ ਸਰ ਬੱਚਿਆਂ ਨੂੰ ਮਾਰਦੇ ਉਹਨਾਂ ਨੇ ਇਹੋ ਹੀ ਮੈਂ ਤਾਂ ਮੈਸੇਜ ਦੇਣਾ ਚਾਹੁੰਦਾ ਕਿ ਭਰਾਵਾ ਭੀਖ ਮੰਗ ਲੈਣਾ ਕਿਸੇ ਕੋਲੋਂ ਉਧਾਰ ਫੜ ਲੈਣਾ ਇਹ ਕੰਮ ਨਾ ਕਰਨਾ ਤੂੰ ਕਰਤਾ ਤੂੰ ਜਿਲਾਦ ਹੈ ਕੋਈ ਤਰਸ ਨਹੀਂ ਆਇਆ ਰਹਿਮ ਨਹੀਂ ਆਇਆ ਉਸ ਬੱਚੇ ਦੇ ਉੱਤੇ ਤੜਪ ਰਿਹਾ ਹੋਏਗਾ ਜਦੋਂ ਤੂੰ ਉਹਨੂੰ ਗਲੇ ਦੇ ਵਿੱਚ ਫੰਦਾ ਦਿੱਤਾ ਕੋਈ ਨਹੀਂ ਆਇਆ ਅਤੇ ਤੂੰ ਕਹਿ ਰਿਹਾ ਬੇਹੋਸ਼ ਹੋ ਗਿਆ ਲੰਮਾ ਪੈ ਗਿਆ ਉਸ ਘਰ ਸੋ ਰਿਹਾ ਸੀਗਾ ਬਸ ਸਰ ਜਦੋਂ ਦਿਮਾਗ ਨਾ ਕੰਮ ਕਰੇ ਜਦੋਂ ਮੁਕੱਦਰਾਂ ਨਸ਼ਾ ਕਰਨਾ ਕੋਈ ਨਹੀਂ ਸਰ ਕੋਈ ਨਸ਼ਾ ਨਹੀਂ ਕਰਨਾ ਕੋਈ ਨਸ਼ਾ ਨਹੀਂ ਕਰਦਾ ਤੇ ਫਿਰ ਦਿਮਾਗ ਕਿਉਂ ਨਹੀਂ ਕੰਮ ਕਰ ਰਿਹਾ ਠੀਕ ਬੰਦੇ ਦਾ ਤੇ ਦਿਮਾਗ ਕੰਮ ਕਰਦਾ ਬਸ ਸਰ ਗਲਤੀ ਹੋ ਗਈ ਜਦੋਂ ਇਨਸਾਨ ਦੇ ਦਿਨ ਮਾੜੇ ਆਉਣ ਲੱਗਣ ਉਦੋਂ ਕਿਸੇ ਕੋਲੋਂ ਪੁੱਛ ਕੇ ਨਹੀਂ ਆਉਂਦੇ ਹੈਗੇ ਕਿਸੇ ਦੇ ਹੱਥ ਨਹੀਂ ਹੁੰਦੇ ਹੈਗੇ ਕਿ ਜਦੋਂ ਸਖਤੀ ਦਿਨ ਮੁਕੱਦਰਾਂ 'ਚ ਆਈ ਜਾਵੇ